ਗੱਲ 'ਚ कोई लड़ाई नहीं सी। श्रोमणी गुरुद्वारा प्रबंधक कमेटी ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਇਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ। ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ। ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਉਦਾਂ ਹੀ ਹੈ ਸਿਸਟਮ। ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ। ਮੈਂ ਉਸੇ ਤੇ ਹੀ ਹਾਂ ਜੀ। ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ। ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ। ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ। ਜਿੱਥੇ ਵੀ ਹੈਗੀ ਹਾਂ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ। ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਸਾਰਿਆਂ ਨੂੰ ਉਹਦੀ ਸੁਪਰਮੇਸੀ ਚਾਹੁੰਦੀ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ। ਔਰ ਮੈਂ ਇਕੱਲੀ ਤੇ ਨਹੀਂ ਲਿਜਾ ਸਕਦੀ, ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ ਨਹੀਂ ਮੰਨਣਾ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤਾਂ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਬਾਈ ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜ੍ਹੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਨਹੀਂ ਸੀ ਚਾਹੁੰਦੇ, ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ
ਸਾਨੂੰ ਕਿਸ ਤਰ੍ਹਾਂ ਦੇ ਮਾਹੌਲ ਬਣਾਉਣਾ ਚਾਹੀਦਾ ਹੈ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ। ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਇਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ। ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ। ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਉਦਾਂ ਹੀ ਹੈ ਸਿਸਟਮ। ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚੋਂ ਤੁਹਾਡਾ ਅੱਜ ਵੀ ਉਹੀ ਬਿਆਨ ਆ। ਮੈਂ ਉਸੇ ਤੇ ਹੀ ਹਾਂ ਜੀ। ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ ਜੀ। ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ। ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਕੰਮ ਕਰਦੀ ਹਾਂ। ਜਿੱਥੇ ਵੀ ਹੈਗੀ ਹਾਂ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤਾਂ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ। ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ। ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਸਾਰਿਆਂ ਨੂੰ ਉਹਦੀ ਸੁਪਰਮੇਸੀ ਚਾਹੁੰਦੀ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ। ਔਰ ਮੈਂ ਇਕੱਲੀ ਤੇ ਨਹੀਂ ਲਿਜਾ ਸਕਦੀ, ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ, ਨਹੀਂ ਮੰਨਣਾ ਇਹ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤਾਂ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਸਦਾ ਹੀ। ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਨਹੀਂ ਸੀ ਚਾਹੁੰਦੇ, ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ, ਉਹਨਾਂ ਨੇ ਇਹ ਗੱਲਾਂ ਨੂੰ
ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ। ਜੀ ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦਾ ਮਾਹੌਲ ਬਣਾਉਣਾ ਚਾਹੀਦਾ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ। ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ। ਜੀ ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਉਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ। ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ। ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਉਦਾਂ ਹੀ ਹੈ ਸਿਸਟਮ। ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ। ਮੈਂ ਉਸੇ ਤੇ ਹੀ ਹਾਂ ਜੀ। ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ। ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ। ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ। ਜਿੱਥੇ ਵੀ ਹੈਗੀ ਹਾਂ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ। ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ। ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਸਾਰਿਆਂ ਨੂੰ ਉਹਦੀ ਸੁਪਰਮੇਸੀ ਚਾਹੁੰਦੀ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ। ਔਰ ਮੈਂ ਇਕੱਲੀ ਤਾਂ ਨਹੀਂ ਲਿਜਾ ਸਕਦੀ, ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ ਨਹੀਂ ਮੰਨਣਾ ਇਹ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤੇ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ, ਮੈਂ ਅਕਾਲੀ ਹਾਂ ਜੀ, ਬਸ ਸਦਾ ਹੀ। ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜ੍ਹੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ।
ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਉਹ ਨਹੀਂ ਸੀ ਚਾਹੁੰਦੇ ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰਾ ਦਿੱਤਾ ਬਿਨਾਂ ਪੁੱਛੇ ਤੋਂ ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦੇ ਮਾਹੌਲ ਬਣਾਉਣਾ ਚਾਹੀਦਾ ਕਿੱਦਾਂ ਤੇ ਮੈਂ ਕਿਹਾ ਮੇਰੀ ਡਿਊਟੀ ਹੈ ਸਾਨੂੰ ਕਹਿਣਾ ਚਾਹੀਦਾ। ਫਿਰ ਉਹ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਇਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ। ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ। ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ ਮੇਰਾ ਤੇ ਉਦਾਂ ਹੀ ਹੈ ਸਿਸਟਮ। ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ। ਮੈਂ ਉਸੇ ਤੇ ਹੀ ਹਾਂ ਜੀ। ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ। ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ। ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ। ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ। ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ ਨਾ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ। ਜਿੱਥੇ ਵੀ ਹੈਗੀ ਹੈ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ ਕਿਉਂਕਿ ਅਕਾਲੀ ਇੱਕ ਸੋਚ ਹੈ ਅਕਾਲੀ ਇੱਕ ਮਰਿਆਦਾ ਹੈ ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ। ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ। ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ। ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ। ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ ਸਾਰਿਆਂ ਨੂੰ ਉਹਦੀ ਸੁਪਰਮੇਸੀ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ। ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ ਉੱਥੇ ਤੱਕ ਲਿਜਾਣਾ ਚਾਹੀਦਾ ਔਰ ਮੈਂ ਇਕੱਲੀ ਤੇ ਨਹੀਂ ਲਿਜਾ ਸਕਦੀ। ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ ਨਹੀਂ ਮੰਨਣਾ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ ਸ਼ੁਕਰੀਆ ਜੀ। ਹੈਲੋ ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ ਵਾਇਰਲ ਹੋ ਰਹੀਆਂ ਨੇ ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਪਿੱਛੇ ਤੇ ਜੇ ਤੁਸੀਂ ਮੇਰੀ ਗੱਲ ਕਰੋ ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ ਇਹ ਤੇ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ। ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ। ਜੀ ਜੀ ਮੈਂ ਅਕਾਲੀ ਹਾਂ ਜੀ ਬਸ ਬਾਈ ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ
ਸੀ ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਨਹੀਂ ਸੀ ਚਾਹੁੰਦੇ ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰ ਦਿੱਤਾ ਬਿਨਾਂ ਪੁੱਛੇ ਤੋਂ ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦਾ ਮਾਹੌਲ ਬਣਾਉਣਾ ਚਾਹੀਦਾ ਕਿੱਦਾਂ ਤੇ ਮੈਂ ਕਿਹਾ ਮੇਰੀ ਡਿਊਟੀ ਹੈ ਸਾਨੂੰ ਕਹਿਣਾ ਚਾਹੀਦਾ। ਫਿਰ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਉਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ। ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ। ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ ਮੇਰਾ ਤੇ ਉਦਾਂ ਹੀ ਹੈ ਸਿਸਟਮ। ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ। ਮੈਂ ਉਸੇ ਤੇ ਹੀ ਹਾਂ ਜੀ। ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ। ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ। ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ। ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ। ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ ਨਾ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ। ਜਿੱਥੇ ਵੀ ਹੈਗੀ ਹੈ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ ਕਿਉਂਕਿ ਅਕਾਲੀ ਇੱਕ ਸੋਚ ਹੈ ਅਕਾਲੀ ਇੱਕ ਮਰਿਆਦਾ ਹੈ ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤਾਂ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ। ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ। ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ। ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ। ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ ਉਹਦੀ ਸੁਪਰਮੇਸੀ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ ਉੱਥੇ ਤੱਕ ਲਿਜਾਣਾ ਚਾਹੀਦਾ ਔਰ ਮੈਂ ਇਕੱਲੀ ਤਾਂ ਨਹੀਂ ਲਿਜਾ ਸਕਦੀ। ਮੈਂ ਤਾਂ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ ਨਹੀਂ ਮੰਨਣਾ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ ਸ਼ੁਕਰੀਆ ਜੀ। ਹੈਲੋ ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ ਵਾਇਰਲ ਹੋ ਰਹੀਆਂ ਨੇ ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਪਿੱਛੇ ਤੇ ਜੇ ਤੁਸੀਂ ਮੇਰੀ ਗੱਲ ਕਰੋ ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ ਇਹ ਤੇ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ ਜੀ। ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ। ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ। ਜੀ ਜੀ ਮੈਂ ਅਕਾਲੀ ਹਾਂ ਜੀ ਬਸ ਬਾਈ ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ
ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਨਹੀਂ ਸੀ ਚਾਹੁੰਦੇ ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰ ਦਿੱਤਾ ਬਿਨਾਂ ਪੁੱਛੇ ਤੋਂ ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦੇ ਮਾਹੌਲ ਬਣਾਉਣਾ ਚਾਹੀਦਾ ਹੈ ਕਿੱਦਾਂ ਤੇ ਮੈਂ ਕਿਹਾ ਮੇਰੀ ਡਿਊਟੀ ਹੈ ਸਾਨੂੰ ਕਹਿਣਾ ਚਾਹੀਦਾ। ਫਿਰ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਉਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ। ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ ਮੇਰਾ ਤੇ ਉਦਾਂ ਹੀ ਹੈ ਸਿਸਟਮ ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ। ਮੈਂ ਉਸੇ ਤੇ ਹੀ ਹਾਂ ਜੀ ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ। ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ ਨਾ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਕੰਮ ਕਰਦੀ ਹਾਂ ਜਿੱਥੇ ਵੀ ਹੈਗੀ ਹੈ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ ਕਿਉਂਕਿ ਅਕਾਲੀ ਇੱਕ ਸੋਚ ਹੈ ਅਕਾਲੀ ਇੱਕ ਮਰਿਆਦਾ ਹੈ ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤਾਂ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ ਸਾਰਿਆਂ ਨੂੰ ਉਹਦੀ ਸੁਪਰਮੇਸੀ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ ਉੱਥੇ ਤੱਕ ਲਿਜਾਣਾ ਚਾਹੀਦਾ ਔਰ ਮੈਂ ਇਕੱਲੀ ਤੇ ਨਹੀਂ ਲਿਜਾ ਸਕਦੀ ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ ਨਹੀਂ ਮੰਨਣਾ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ ਤੇ ਦੇਵਾਂਗੀ ਵੀ ਜੀ। ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ ਸ਼ੁਕਰੀਆ ਜੀ। ਹੈਲੋ ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ ਵਾਇਰਲ ਹੋ ਰਹੀਆਂ ਨੇ ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਤੇ ਜੇ ਤੁਸੀਂ ਮੇਰੀ ਗੱਲ ਕਰੋ ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ ਇਹ ਤੇ ਸਵਾਲ ਉਹਨਾਂ ਨੂੰ ਪੁੱਛੋ ਜੀ। ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ ਜੀ? ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ ਮੈਂ ਅਕਾਲੀ ਹਾਂ ਜੀ ਬਸ ਜੀ।
ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਨਹੀਂ ਸੀ ਚਾਹੁੰਦੇ ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰਾ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦਾ ਮਾਹੌਲ ਬਣਾਉਣਾ ਚਾਹੀਦਾ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ। ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਇਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ। ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ। ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਉਦਾਂ ਹੀ ਹੈ ਸਿਸਟਮ, ਮੈਂ ਤੇ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ? ਮੈਂ ਉਸੇ ਤੇ ਹੀ ਹਾਂ ਜੀ। ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ। ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ। ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ। ਜਿੱਥੇ ਵੀ ਹੈਗੀ ਹੈ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ। ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਉਹਦੀ ਸੁਪਰਮੇਸੀ ਚਾਹੁੰਦੀ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ। ਔਰ ਮੈਂ ਇਕੱਲੀ ਤੇ ਨਹੀਂ ਲਿਜਾ ਸਕਦੀ, ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ? ਨਹੀਂ ਮੰਨਣਾ ਇਹ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਪਿੱਛੇ ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤੇ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ ਜੀ। ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ ਜੀ?
ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਆ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਆ ਸਾਰਾ ਕੁਝ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਬਾਈ ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਨਹੀਂ ਸੀ ਚਾਹੁੰਦੇ ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ, ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰਾ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦਾ ਮਾਹੌਲ ਬਣਾਉਣਾ ਚਾਹੀਦਾ ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ, ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਉਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ? ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ, ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਉਦਾਂ ਹੀ ਹੈ ਸਿਸਟਮ, ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ? ਮੈਂ ਉਸੇ ਤੇ ਹੀ ਹਾਂ ਜੀ, ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ, ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟਾਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ, ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ, ਜਿੱਥੇ ਵੀ ਹੈਗੀ ਹੈ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤਾਂ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ, ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਉਹਦੀ ਸੁਪਰਮੇਸੀ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ ਔਰ ਮੈਂ ਇਕੱਲੀ ਤੇ ਨਹੀਂ ਲਿਜਾ ਸਕਦੀ, ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ ਨਹੀਂ ਮੰਨਣਾ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ ਤੇ ਦੇਵਾਂਗੀ ਵੀ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ ਤੇ ਨਾ ਮੈਂ ਅਕਾਲੀ ਦਲ
ਇੱਥੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ। ਜੀ ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤੇ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ ਜੀ ਤੇ ਉਹ ਕੀ ਕਹਿੰਦੇ ਆ? ਜੀ ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਝ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ ਮੈਂ ਅਕਾਲੀ ਹਾਂ ਜੀ, ਬਸ ਸਦਾ ਹੀ। ਜੀ ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਨਹੀਂ ਸੀ ਚਾਹੁੰਦੇ ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ। ਜੀ ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦੇ ਮਾਹੌਲ ਬਣਾਉਣਾ ਚਾਹੀਦਾ ਹੈ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ। ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ। ਜੀ ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਇਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ? ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ, ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਉਦਾਂ ਹੀ ਹੈ ਸਿਸਟਮ, ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚੋਂ ਤੁਹਾਡਾ ਅੱਜ ਵੀ ਉਹੀ ਬਿਆਨ ਆ? ਮੈਂ ਉਸੇ ਤੇ ਹੀ ਹਾਂ ਜੀ, ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ, ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ, ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ, ਜਿੱਥੇ ਵੀ ਹੈਗੀ ਹੈ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ, ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਉਹਦੀ ਸੁਪਰਮੇਸੀ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ ਔਰ ਮੈਂ ਇਕੱਲੀ ਤੇ ਨਹੀਂ ਲਿਜਾ ਸਕਦੀ, ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ? ਨਹੀਂ ਮੰਨਣਾ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ ਤੇ ਦੇਵਾਂਗੀ ਵੀ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ?
देखो पहली तो मेरी बेनती है कि मैं अज तक कभी भी नहीं ये गल कही कि मैं श्रोमणी अकाली दल तो बागी हाँ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ठीक है जी पिछले ਤੇ ਜੇ ਤੁਸੀਂ ਮੇਰੀ ਗੱਲ ਕਰੋ ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ ਇਹ ਤੇ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ ਜੀ ਹਾਂਜੀ ਜੀ ਜੀ ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਝ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ। ਜੀ ਜੀ ਮੈਂ ਅਕਾਲੀ ਹਾਂ ਜੀ ਬਸ ਸਦਾ ਹੀ ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਨਹੀਂ ਸੀ ਚਾਹੁੰਦੇ ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰ ਦਿੱਤਾ ਬਿਨਾਂ ਪੁੱਛੇ ਤੋਂ ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦਾ ਮਾਹੌਲ ਬਣਾਉਣਾ ਚਾਹੀਦਾ ਕਿੱਦਾਂ ਤੇ ਮੈਂ ਕਿਹਾ ਮੇਰੀ ਡਿਊਟੀ ਹੈ ਸਾਨੂੰ ਕਹਿਣਾ ਚਾਹੀਦਾ। ਫਿਰ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਉਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ। ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ ਮੇਰਾ ਤੇ ਉਦਾਂ ਹੀ ਹੈ ਸਿਸਟਮ ਮੈਂ ਤਾਂ ਉਸੇ ਸਿਸਟਮ 'ਚ ਹੈ ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ। ਮੈਂ ਉਸੇ ਤੇ ਹੀ ਹਾਂ ਜੀ ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ ਨਾ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ ਜਿੱਥੇ ਵੀ ਹੈਗੀ ਹੈ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ ਕਿਉਂਕਿ ਅਕਾਲੀ ਇੱਕ ਸੋਚ ਹੈ ਅਕਾਲੀ ਇੱਕ ਮਰਿਆਦਾ ਹੈ ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤਾਂ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ ਉਹਦੀ ਸੁਪਰਮੇਸੀ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ ਉੱਥੇ ਤੱਕ ਲਿਜਾਣਾ ਚਾਹੀਦਾ ਔਰ ਮੈਂ ਇਕੱਲੀ ਤੇ ਨਹੀਂ ਲਿਜਾ ਸਕਦੀ ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ ਨਹੀਂ ਮੰਨਣਾ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ ਸ਼ੁਕਰੀਆ ਜੀ।
ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤਾਂ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ ਜੀ ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਝ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ। ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਬਾਈ ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਉਹ ਨਹੀਂ ਸੀ ਚਾਹੁੰਦੇ, ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰਾ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦੇ ਮਾਹੌਲ ਬਣਾਉਣਾ ਚਾਹੀਦਾ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ। ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਇਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ। ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ। ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਉਦਾਂ ਹੀ ਹੈ ਸਿਸਟਮ, ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ? ਮੈਂ ਉਸੇ ਤੇ ਹੀ ਹਾਂ ਜੀ। ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ, ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ, ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਮੈਂ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ, ਜਿੱਥੇ ਵੀ ਹੈਗੀ ਹੈ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ, ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਸਾਰਿਆਂ ਨੂੰ ਉਹਦੀ ਸੁਪਰਮੇਸੀ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ, ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ, ਔਰ ਮੈਂ ਇਕੱਲੀ ਤੇ ਨਹੀਂ ਲਿਜਾ ਸਕਦੀ, ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ? ਨਹੀਂ ਮੰਨਣਾ ਇੱਕ
ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ ਤੇ ਦੇਵਾਂਗੀ ਵੀ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ। ਥੈਂਕ ਜੀ ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤਾਂ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ। ਜੀ ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਸਦਾ ਹੀ। ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਨਹੀਂ ਸੀ ਚਾਹੁੰਦੇ, ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰਾ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦਾ ਮਾਹੌਲ ਬਣਾਉਣਾ ਚਾਹੀਦਾ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ। ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਇਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ? ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ। ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਉਦਾਂ ਹੀ ਹੈ ਸਿਸਟਮ, ਮੈਂ ਤੇ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ? ਮੈਂ ਉਸੇ ਤੇ ਹੀ ਹਾਂ ਜੀ, ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ ਜੀ, ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ, ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ, ਜਿੱਥੇ ਵੀ ਹੈਗੀ ਹੈ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ, ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਉਹਦੀ ਸੁਪਰਮੇਸੀ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ?
ਮੈਂ ਕਿਹਾ ਜੀ ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ। ਔਰ ਮੈਂ ਇਕੱਲੀ ਤਾਂ ਨਹੀਂ ਲਿਜਾ ਸਕਦੀ, ਮੈਂ ਤਾਂ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ, ਨਹੀਂ ਮੰਨਣਾ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਪਿੱਛੇ ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤੇ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਬਾਈ ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੇਅਰ ਨਾ ਸੀ ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਉਹ ਨਹੀਂ ਸੀ ਚਾਹੁੰਦੇ, ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰਾ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦਾ ਮਾਹੌਲ ਬਣਾਉਣਾ ਚਾਹੀਦਾ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ, ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਇਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ? ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ, ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਉਦਾਂ ਹੀ ਹੈ ਸਿਸਟਮ, ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ? ਮੈਂ ਉਸੇ ਤੇ ਹੀ ਹਾਂ ਜੀ, ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ, ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ, ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ, ਜਿੱਥੇ ਵੀ ਹੈਗੀ ਹਾਂ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤਾਂ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ, ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਸਾਰਿਆਂ ਨੂੰ ਉਹਦੀ ਸੁਪਰਮੇਸੀ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ
ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ, ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ। ਔਰ ਮੈਂ ਇਕੱਲੀ ਤੇ ਨਹੀਂ ਲਿਜਾ ਸਕਦੀ, ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ? ਨਹੀਂ ਮੰਨਣਾ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ, ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤੇ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਸਦਾ ਹੀ। ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ, ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ, ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਨਹੀਂ ਸੀ ਚਾਹੁੰਦੇ, ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦੇ ਮਾਹੌਲ ਬਣਾਉਣਾ ਚਾਹੀਦਾ ਹੈ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ। ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ, ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਇਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ? ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ, ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਉਦਾਂ ਹੀ ਹੈ ਸਿਸਟਮ, ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚੋਂ ਤੁਹਾਡਾ ਅੱਜ ਵੀ ਉਹੀ ਬਿਆਨ ਆ? ਮੈਂ ਉਸੇ ਤੇ ਹੀ ਹਾਂ ਜੀ, ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ, ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ, ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਮੈਂ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ, ਜਿੱਥੇ ਵੀ ਹੈਗੀ ਹੈ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ, ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ
ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ ਸਾਰਿਆਂ ਨੂੰ, ਉਹਦੀ ਸੁਪਰਮੇਸੀ ਚਾਹੁੰਦੀ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ, ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ। ਔਰ ਮੈਂ ਇਕੱਲੀ ਤੇ ਨਹੀਂ ਲਿਜਾ ਸਕਦੀ, ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ? ਨਹੀਂ ਮੰਨਣਾ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ, ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤਾਂ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਸਦਾ ਹੀ। ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ, ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ, ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਨਹੀਂ ਸੀ ਚਾਹੁੰਦੇ, ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦਾ ਮਾਹੌਲ ਬਣਾਉਣਾ ਚਾਹੀਦਾ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ, ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਉਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ? ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ। ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਓਦਾਂ ਹੀ ਹੈ ਸਿਸਟਮ, ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ? ਮੈਂ ਉਸੇ ਤੇ ਹੀ ਹਾਂ ਜੀ, ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਓਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ, ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ, ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ, ਜਿੱਥੇ ਵੀ ਹੈਗੀ ਹੈ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ।
ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ, ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਉਹਦੀ ਸੁਪਰਮੇਸੀ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ, ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ, ਮੇਰੇ ਮਨ ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ, ਔਰ ਮੈਂ ਇਕੱਲੀ ਤੇ ਨਹੀਂ ਲਿਜਾ ਸਕਦੀ, ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ, ਨਹੀਂ ਮੰਨਣਾ, ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ, ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤਾਂ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਬਾਈ ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ, ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ, ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਉਹ ਨਹੀਂ ਸੀ ਚਾਹੁੰਦੇ, ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰਾ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦੇ ਮਾਹੌਲ ਬਣਾਉਣਾ ਚਾਹੀਦਾ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ, ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਇਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ? ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ, ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਉਦਾਂ ਹੀ ਹੈ ਸਿਸਟਮ, ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ? ਮੈਂ ਉਸੇ ਤੇ ਹੀ ਹਾਂ ਜੀ, ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ, ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ, ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਮੈਂ ਕਿਤੇ ਬਾਹਰ ਗਈ ਹੈ।
ਅੱਜ ਵੀ ਮੈਂ ਜਿੱਥੇ ਹੈਗੀ ਹਾਂ, ਮੈਂ ਅਕਾਲੀ ਦਲ ਵਾਸਤੇ ਕੰਮ ਕਰਦੀ ਹਾਂ। ਜਿੱਥੇ ਵੀ ਹੈਗੀ ਹਾਂ, ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ, ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਸਾਰਿਆਂ ਨੂੰ ਉਹਦੀ ਸੁਪਰਮੇਸੀ ਚਾਹੁੰਦੀ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ, ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ, ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ। ਔਰ ਮੈਂ ਇਕੱਲੀ ਤਾਂ ਨਹੀਂ ਲਿਜਾ ਸਕਦੀ, ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ, ਨਹੀਂ ਮੰਨਣਾ ਇਹ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ, ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤਾਂ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਸਦਾ ਹੀ। ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ, ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ, ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਨਹੀਂ ਸੀ ਚਾਹੁੰਦੇ, ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰਾ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦੇ ਮਾਹੌਲ ਬਣਾਉਣਾ ਚਾਹੀਦਾ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ। ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਇਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ। ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ, ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਓਦਾਂ ਹੀ ਹੈ ਸਿਸਟਮ, ਮੈਂ ਤੇ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚੋਂ ਤੁਹਾਡਾ ਅੱਜ ਵੀ ਉਹੀ ਬਿਆਨ ਆ? ਮੈਂ ਉਸੇ ਤੇ ਹੀ ਹਾਂ ਜੀ। ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਓਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ, ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟ ਹੋਵਾਂ
ਜੀ, ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ। ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ। ਜਿੱਥੇ ਵੀ ਹੈਗੀ ਹਾਂ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ, ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਉਹਦੀ ਸੁਪਰਮੇਸੀ ਚਾਹੁੰਦੀ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ, ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ, ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ। ਔਰ ਮੈਂ ਇਕੱਲੀ ਤੇ ਨਹੀਂ ਲਿਜਾ ਸਕਦੀ, ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ, ਨਹੀਂ ਮੰਨਣਾ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ, ਤੇ ਦੇਵਾਂਗੀ ਵੀ। ਜੀ, ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਪਿੱਛੇ ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤਾਂ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਬਾਈ ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ, ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ, ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਉਹ ਨਹੀਂ ਸੀ ਚਾਹੁੰਦੇ, ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰਾ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦਾ ਮਾਹੌਲ ਬਣਾਉਣਾ ਚਾਹੀਦਾ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ, ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਉਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ? ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ, ਮੈਂ ਤਾਂ ਹੀ ਕਿਹਾ, ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਓਦਾਂ ਹੀ ਹੈ ਸਿਸਟਮ, ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ?
ਮੈਂ ਉਸੇ ਤੇ ਹੀ ਹਾਂ ਜੀ। ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ ਜੀ। ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ, ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਮੈਂ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ, ਜਿੱਥੇ ਵੀ ਹੈਗੀ ਹਾਂ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ, ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਸਾਰਿਆਂ ਨੂੰ ਉਹਦੀ ਸੁਪਰਮੇਸੀ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ, ਔਰ ਮੈਂ ਇਕੱਲੀ ਤੇ ਨਹੀਂ ਲਿਜਾ ਸਕਦੀ, ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ ਨਹੀਂ ਮੰਨਣਾ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਹੈ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤੇ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਸਦਾ ਹੀ। ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ, ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ, ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਨਹੀਂ ਸੀ ਚਾਹੁੰਦੇ, ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦੇ ਮਾਹੌਲ ਬਣਾਉਣਾ ਚਾਹੀਦਾ ਹੈ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ। ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਇਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ? ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ।
ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਉਦਾਂ ਹੀ ਹੈ ਸਿਸਟਮ, ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ? ਮੈਂ ਉਸੇ ਤੇ ਹੀ ਹਾਂ ਜੀ, ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ, ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ, ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਮੈਂ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ, ਜਿੱਥੇ ਵੀ ਹੈਗੀ ਹਾਂ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ, ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਸਾਰਿਆਂ ਨੂੰ ਉਹਦੀ ਸੁਪਰਮੇਸੀ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ, ਔਰ ਮੈਂ ਇਕੱਲੀ ਤੇ ਨਹੀਂ ਲਿਜਾ ਸਕਦੀ, ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ? ਨਹੀਂ ਮੰਨਣਾ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ, ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤਾਂ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਸਦਾ ਹੀ। ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ, ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ, ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਨਹੀਂ ਸੀ ਚਾਹੁੰਦੇ, ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦਾ ਮਾਹੌਲ ਬਣਾਉਣਾ ਚਾਹੀਦਾ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ, ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ।
ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਇਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ। ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ। ਮੈਂ ਤਾਂ ਹੀ ਕਿਹਾ ਇਹ ਤਾਂ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਉਦਾਂ ਹੀ ਹੈ ਸਿਸਟਮ। ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ। ਮੈਂ ਉਸੇ ਤੇ ਹੀ ਹਾਂ ਜੀ। ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ ਜੀ। ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ। ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ। ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ। ਜਿੱਥੇ ਵੀ ਹੈਗੀ ਹੈ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ। ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ। ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਸਾਰਿਆਂ ਨੂੰ ਉਹਦੀ ਸੁਪਰਮੇਸੀ ਚਾਹੁੰਦੀ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ। ਔਰ ਮੈਂ ਇਕੱਲੀ ਤਾਂ ਨਹੀਂ ਲਿਜਾ ਸਕਦੀ, ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ ਨਹੀਂ ਮੰਨਣਾ, ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤਾਂ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਬਾਈ ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜ੍ਹੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਉਹ ਨਹੀਂ ਸੀ ਚਾਹੁੰਦੇ, ਤਾਂ ਉਹਨਾਂ ਨੇ ਮੈਨੂੰ ਪਾਰਟੀ 'ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰਾ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ
ਸਾਨੂੰ ਕਿਸ ਤਰ੍ਹਾਂ ਦੇ ਮਾਹੌਲ ਬਣਾਉਣਾ ਚਾਹੀਦਾ ਹੈ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ। ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ, ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਇਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ। ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ। ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਉਦਾਂ ਹੀ ਹੈ ਸਿਸਟਮ। ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ। ਮੈਂ ਉਸੇ ਤੇ ਹੀ ਹਾਂ ਜੀ। ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ। ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟਾਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ। ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ। ਜਿੱਥੇ ਵੀ ਹੈਗੀ ਹਾਂ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ। ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ। ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਸਾਰਿਆਂ ਨੂੰ ਉਹਦੀ ਸੁਪਰਮੇਸੀ ਚਾਹੁੰਦੀ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ। ਔਰ ਨਕਲੀ ਤੇ ਨਹੀਂ ਲਿਜਾ ਸਕਦੀ। ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ, ਨਹੀਂ ਮੰਨਣਾ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤਾਂ ਸਵਾਲ ਉਹਨਾਂ ਨੂੰ ਪੁੱਛੋ ਜੀ। ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਸਦਾ ਹੀ। ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜ੍ਹੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਨਹੀਂ ਸੀ ਚਾਹੁੰਦੇ, ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ
ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ। ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦਾ ਮਾਹੌਲ ਬਣਾਉਣਾ ਚਾਹੀਦਾ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ। ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ। ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਇਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ। ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ। ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਉਦਾਂ ਹੀ ਹੈ ਸਿਸਟਮ। ਮੈਂ ਤੇ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ। ਮੈਂ ਉਸੇ ਤੇ ਹੀ ਹਾਂ ਜੀ। ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ। ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ। ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ। ਜਿੱਥੇ ਵੀ ਹੈਗੀ ਹੈ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ। ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ। ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਸਾਰਿਆਂ ਨੂੰ ਉਹਦੀ ਸੁਪਰਮੇਸੀ ਚਾਹੁੰਦੀ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ। ਔਰ ਮੈਂ ਇਕੱਲੀ ਤੇ ਨਹੀਂ ਲਿਜਾ ਸਕਦੀ, ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ? ਨਹੀਂ ਮੰਨਣਾ ਇਹ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਪਿੱਛੇ ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤੇ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਬਾਈ ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜ੍ਹੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ।
ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਉਹ ਨਹੀਂ ਸੀ ਚਾਹੁੰਦੇ, ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰਾ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦਾ ਮਾਹੌਲ ਬਣਾਉਣਾ ਚਾਹੀਦਾ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ। ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਉਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ। ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ। ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਉਦਾਂ ਹੀ ਹੈ ਸਿਸਟਮ, ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ। ਮੈਂ ਉਸੇ ਤੇ ਹੀ ਹਾਂ ਜੀ। ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ। ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟਾਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ। ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ। ਜਿੱਥੇ ਵੀ ਹੈਗੀ ਹੈ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ। ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਸਾਰਿਆਂ ਨੂੰ ਉਹਦੀ ਸੁਪਰਮੇਸੀ ਚਾਹੁੰਦੀ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ। ਔਰ ਮੈਂ ਇਕੱਲੀ ਤਾਂ ਨਹੀਂ ਲਿਜਾ ਸਕਦੀ, ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ ਨਹੀਂ ਮੰਨਣਾ ਇਹ, ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤੇ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ ਜੀ। ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ ਜੀ? ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਸਦਾ ਹੀ ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ।
ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੇਅਰ ਨਾ ਹੂੰ ਸੀ ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਜੀ ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਉਹ ਨਹੀਂ ਸੀ ਚਾਹੁੰਦੇ ਹੂੰ ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ। ਜੀ ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰ ਦਿੱਤਾ ਬਿਨਾਂ ਪੁੱਛੇ ਤੋਂ ਬਿਨਾਂ ਦੱਸੇ ਤੋਂ। ਜੀ ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦੇ ਮਾਹੌਲ ਬਣਾਉਣਾ ਚਾਹੀਦਾ ਹੈ ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ ਸਾਨੂੰ ਕਹਿਣਾ ਚਾਹੀਦਾ। ਹੂੰ ਫਿਰ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ। ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ। ਜੀ ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਇਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ। ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ। ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਉਦਾਂ ਹੀ ਹੈ ਸਿਸਟਮ। ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ। ਮੈਂ ਉਸੇ ਤੇ ਹੀ ਹਾਂ ਜੀ। ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ। ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ। ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ। ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਮੈਂ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ। ਜਿੱਥੇ ਵੀ ਹੈਗੀ ਹੈ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ। ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ। ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਸਾਰਿਆਂ ਨੂੰ ਉਹਦੀ ਸੁਪਰਮੇਸੀ ਚਾਹੁੰਦੀ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ। ਔਰ ਮੈਂ ਇਕੱਲੀ ਤੇ ਨਹੀਂ ਲਿਜਾ ਸਕਦੀ, ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ, ਨਹੀਂ ਮੰਨਣਾ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤਾਂ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਸਦਾ ਹੀ। ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ?
ਜੀ ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਨਹੀਂ ਸੀ ਚਾਹੁੰਦੇ ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰ ਦਿੱਤਾ ਬਿਨਾਂ ਪੁੱਛੇ ਤੋਂ ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦਾ ਮਾਹੌਲ ਬਣਾਉਣਾ ਚਾਹੀਦਾ ਕਿੱਦਾਂ ਤੇ ਮੈਂ ਕਿਹਾ ਮੇਰੀ ਡਿਊਟੀ ਹੈ ਸਾਨੂੰ ਕਹਿਣਾ ਚਾਹੀਦਾ। ਫਿਰ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਇਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ। ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ ਮੇਰਾ ਤੇ ਉਦਾਂ ਹੀ ਹੈ ਸਿਸਟਮ ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ। ਮੈਂ ਉਸੇ ਤੇ ਹੀ ਹਾਂ ਜੀ ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ। ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ ਨਾ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ ਜਿੱਥੇ ਵੀ ਹੈਗੀ ਹੈ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ ਕਿਉਂਕਿ ਅਕਾਲੀ ਇੱਕ ਸੋਚ ਹੈ ਅਕਾਲੀ ਇੱਕ ਮਰਿਆਦਾ ਹੈ ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤਾਂ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ ਉਹਦੀ ਸੁਪਰਮੇਸੀ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ ਉੱਥੇ ਤੱਕ ਲਿਜਾਣਾ ਚਾਹੀਦਾ ਔਰ ਮੈਂ ਇਕੱਲੀ ਤੇ ਨਹੀਂ ਲਿਜਾ ਸਕਦੀ ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ ਨਹੀਂ ਮੰਨਣਾ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ ਸ਼ੁਕਰੀਆ ਜੀ। ਹੈਲੋ ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ ਵਾਇਰਲ ਹੋ ਰਹੀਆਂ ਨੇ ਇਸ ਨੂੰ ਲੈ ਕੇ ਕੀ ਕਹਿਣਾ ਹੈਗਾ ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ? ਦੇਖੋ ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ ਪਿੱਛੇ ਤੇ ਜੇ ਤੁਸੀਂ ਮੇਰੀ ਗੱਲ ਕਰੋ ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ ਇਹ ਤੇ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ ਜੀ। ਹਾਂਜੀ ਜੀ ਜੀ ਤੇ ਉਹ ਕੀ ਕਹਿੰਦੇ ਆ ਜੀ।
ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਆ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਆ ਸਾਰਾ ਕੁਝ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ। ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਬਾਈ ਜੀ, ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਨਹੀਂ ਸੀ ਚਾਹੁੰਦੇ ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ, ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰਾ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦੇ ਮਾਹੌਲ ਬਣਾਉਣਾ ਚਾਹੀਦਾ ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ। ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਇਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ। ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ। ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਉਦਾਂ ਹੀ ਹੈ ਸਿਸਟਮ, ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ? ਮੈਂ ਉਸੇ ਤੇ ਹੀ ਹਾਂ ਜੀ। ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ, ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ, ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ, ਜਿੱਥੇ ਵੀ ਹੈਗੀ ਹੈ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ, ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਸਾਰਿਆਂ ਨੂੰ ਉਹਦੀ ਸੁਪਰਮੇਸੀ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ ਔਰ ਨਕਲੀ ਤੇ ਨਹੀਂ ਲਿਜਾ ਸਕਦੀ। ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ ਨਹੀਂ ਮੰਨਣਾ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ ਤੇ ਦੇਵਾਂਗੀ ਵੀ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਤੇ ਜੇ ਤੁਸੀਂ
ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤਾਂ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ ਜੀ ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਝ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ। ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਸਦਾ ਹੀ। ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ, ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਨਹੀਂ ਸੀ ਚਾਹੁੰਦੇ, ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦਾ ਮਾਹੌਲ ਬਣਾਉਣਾ ਚਾਹੀਦਾ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ। ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਇਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ। ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ, ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਉਦਾਂ ਹੀ ਹੈ ਸਿਸਟਮ, ਮੈਂ ਤੇ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ? ਮੈਂ ਉਸੇ ਤੇ ਹੀ ਹਾਂ ਜੀ, ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ, ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ, ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ, ਜਿੱਥੇ ਵੀ ਹੈਗੀ ਹਾਂ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ, ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਉਹਦੀ ਸੁਪਰਮੇਸੀ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ, ਔਰ ਮੈਂ ਇਕੱਲੀ ਤੇ ਨਹੀਂ ਲਿਜਾ ਸਕਦੀ, ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ, ਨਹੀਂ ਮੰਨਣਾ ਇਹ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ।
देखो पहली तो मेरी बेनती है कि मैं अज तक कभी भी नहीं ये गल कही कि मैं श्रोमणी अकाली दल तो बागी हाँ ਜਾਂ ਛੱਡਿਆ ਤੇ ਜਾਂ मैं ਅਸਤੀਫਾ ਦਿੱਤਾ ਜੀ। ठीक है जी पिछले ਤੇ ਜੇ ਤੁਸੀਂ ਮੇਰੀ ਗੱਲ ਕਰੋ ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ ਇਹ ਤੇ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ ਜੀ। ਹਾਂਜੀ ਜੀ ਜੀ ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਝ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ। ਜੀ ਜੀ ਮੈਂ ਅਕਾਲੀ ਹਾਂ ਜੀ ਬਸ ਬਾਈ ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਨਹੀਂ ਸੀ ਚਾਹੁੰਦੇ ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰਾ ਦਿੱਤਾ ਬਿਨਾਂ ਪੁੱਛੇ ਤੋਂ ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦਾ ਮਾਹੌਲ ਬਣਾਉਣਾ ਚਾਹੀਦਾ ਕਿੱਦਾਂ ਤੇ ਮੈਂ ਕਿਹਾ ਮੇਰੀ ਡਿਊਟੀ ਹੈ ਸਾਨੂੰ ਕਹਿਣਾ ਚਾਹੀਦਾ। ਫਿਰ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਉਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ। ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ ਮੇਰਾ ਤੇ ਉਦਾਂ ਹੀ ਹੈ ਸਿਸਟਮ ਮੈਂ ਤਾਂ ਉਸੇ ਸਿਸਟਮ 'ਚ ਹੈ ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ। ਮੈਂ ਉਸੇ ਤੇ ਹੀ ਹਾਂ ਜੀ ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ ਮੈਂ ਸਿਧਾਂਤਾਂ ਤੋਂ ਉਲਟਾਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ ਨਾ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ ਜਿੱਥੇ ਵੀ ਹੈਗੀ ਹੈ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ ਕਿਉਂਕਿ ਅਕਾਲੀ ਇੱਕ ਸੋਚ ਹੈ ਅਕਾਲੀ ਇੱਕ ਮਰਿਆਦਾ ਹੈ ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤਾਂ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ ਸਾਰਿਆਂ ਨੂੰ ਉਹਦੀ ਸੁਪਰਮੇਸੀ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ ਉੱਥੇ ਤੱਕ ਲਿਜਾਣਾ ਚਾਹੀਦਾ ਔਰ ਮੈਂ ਇਕੱਲੀ ਤੇ ਨਹੀਂ ਲਿਜਾ ਸਕਦੀ ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ ਨਹੀਂ ਮੰਨਣਾ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ ਸ਼ੁਕਰੀਆ ਜੀ।
ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤੇ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ ਜੀ ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਝ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ। ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਸਦਾ ਹੀ। ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ, ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ, ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਉਹ ਨਹੀਂ ਸੀ ਚਾਹੁੰਦੇ, ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ। ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦੇ ਮਾਹੌਲ ਬਣਾਉਣਾ ਚਾਹੀਦਾ ਹੈ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ। ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ। ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਇਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ। ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ। ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਉਦਾਂ ਹੀ ਹੈ ਸਿਸਟਮ, ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚੋਂ ਤੁਹਾਡਾ ਅੱਜ ਵੀ ਉਹੀ ਬਿਆਨ ਆ? ਮੈਂ ਉਸੇ ਤੇ ਹੀ ਹਾਂ ਜੀ। ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ, ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ, ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਮੈਂ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ, ਜਿੱਥੇ ਵੀ ਹੈਗੀ ਹਾਂ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ, ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਸਾਰਿਆਂ ਨੂੰ ਉਹਦੀ ਸੁਪਰਮੇਸੀ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ, ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ, ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ, ਔਰ ਮੈਂ ਇਕੱਲੀ ਤੇ ਨਹੀਂ ਲਿਜਾ ਸਕਦੀ, ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ? ਨਹੀਂ ਮੰਨਣਾ ਇੱਕ
ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ ਤੇ ਦੇਵਾਂਗੀ ਵੀ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ, ਥੈਂਕ ਜੀ ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਪਿੱਛੇ ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤਾਂ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ ਜੀ ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਝ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਸਦਾ ਹੀ। ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਨਹੀਂ ਸੀ ਚਾਹੁੰਦੇ, ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦਾ ਮਾਹੌਲ ਬਣਾਉਣਾ ਚਾਹੀਦਾ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ, ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਉਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ? ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ। ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਉਦਾਂ ਹੀ ਹੈ ਸਿਸਟਮ, ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ? ਮੈਂ ਉਸੇ ਤੇ ਹੀ ਹਾਂ ਜੀ, ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ, ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ, ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਮੈਂ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ, ਜਿੱਥੇ ਵੀ ਹੈਗੀ ਹੈ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤਾਂ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ, ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਉਹਦੀ ਸੁਪਰਮੇਸੀ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ?
ਮੈਂ ਕਿਹਾ ਜੀ ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਜੀ ਉੱਥੇ ਤੱਕ ਲਿਜਾਣਾ ਚਾਹੀਦਾ। ਔਰ ਮੈਂ ਇਕੱਲੀ ਤਾਂ ਨਹੀਂ ਲਿਜਾ ਸਕਦੀ, ਮੈਂ ਤਾਂ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਇੱਦਾਂ ਕਰੀਏ। ਤੁਸੀਂ ਕਰੋਗੇ ਨਹੀਂ ਮੰਨਣਾ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਹੈ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤਾਂ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ। ਜੀ ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਬਾਈ ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਨਹੀਂ ਸੀ ਚਾਹੁੰਦੇ, ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰਾ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦੇ ਮਾਹੌਲ ਬਣਾਉਣਾ ਚਾਹੀਦਾ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ। ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਇਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ? ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ, ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਉਦਾਂ ਹੀ ਹੈ ਸਿਸਟਮ, ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ? ਮੈਂ ਉਸੇ ਤੇ ਹੀ ਹਾਂ ਜੀ, ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ, ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ, ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਮੈਂ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ, ਜਿੱਥੇ ਵੀ ਹੈਗੀ ਹੈ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ, ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਸਾਰਿਆਂ ਨੂੰ ਉਹਦੀ ਸੁਪਰਮੇਸੀ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ
ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ, ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ। ਔਰ ਨਕਲੀ ਤੇ ਨਹੀਂ ਲਿਜਾ ਸਕਦੀ, ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ, ਨਹੀਂ ਮੰਨਣਾ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ, ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤਾਂ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਸਦਾ ਹੀ। ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ, ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ, ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਨਹੀਂ ਸੀ ਚਾਹੁੰਦੇ, ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰਾ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦਾ ਮਾਹੌਲ ਬਣਾਉਣਾ ਚਾਹੀਦਾ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ। ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਇਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ? ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ, ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਉਦਾਂ ਹੀ ਹੈ ਸਿਸਟਮ, ਮੈਂ ਤੇ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚੋਂ ਤੁਹਾਡਾ ਅੱਜ ਵੀ ਉਹੀ ਬਿਆਨ ਆ? ਮੈਂ ਉਸੇ ਤੇ ਹੀ ਹਾਂ ਜੀ, ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ, ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ, ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ, ਜਿੱਥੇ ਵੀ ਹੈਗੀ ਹੈ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ, ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ
ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ ਸਾਰਿਆਂ ਨੂੰ, ਉਹਦੀ ਸੁਪਰਮੇਸੀ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ ਔਰ ਮੈਂ ਇਕੱਲੀ ਤੇ ਨਹੀਂ ਲਿਜਾ ਸਕਦੀ, ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ, ਨਹੀਂ ਮੰਨਣਾ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤੇ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਬਾਈ ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਉਹ ਨਹੀਂ ਸੀ ਚਾਹੁੰਦੇ, ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰਾ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦਾ ਮਾਹੌਲ ਬਣਾਉਣਾ ਚਾਹੀਦਾ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ, ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਉਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ? ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ, ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਓਦਾਂ ਹੀ ਹੈ ਸਿਸਟਮ, ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ? ਮੈਂ ਉਸੇ ਤੇ ਹੀ ਹਾਂ ਜੀ, ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਓਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ, ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟਾਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ, ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ, ਜਿੱਥੇ ਵੀ ਹੈਗੀ ਹਾਂ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤਾਂ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ।
ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ, ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹਾਂ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਸਾਰਿਆਂ ਨੂੰ ਉਹਦੀ ਸੁਪਰਮੇਸੀ ਚਾਹੁੰਦੀ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ, ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ, ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ। ਔਰ ਮੈਂ ਇਕੱਲੀ ਤਾਂ ਨਹੀਂ ਲਿਜਾ ਸਕਦੀ, ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ, ਨਹੀਂ ਮੰਨਣਾ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ, ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਹੈ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤਾਂ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਸਦਾ ਹੀ। ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ, ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜ੍ਹੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ, ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਨਹੀਂ ਸੀ ਚਾਹੁੰਦੇ, ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦੇ ਮਾਹੌਲ ਬਣਾਉਣਾ ਚਾਹੀਦਾ ਹੈ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ। ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ, ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਇਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ? ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ, ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਉਦਾਂ ਹੀ ਹੈ ਸਿਸਟਮ, ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚੋਂ ਤੁਹਾਡਾ ਅੱਜ ਵੀ ਉਹੀ ਬਿਆਨ ਆ? ਮੈਂ ਉਸੇ ਤੇ ਹੀ ਹਾਂ ਜੀ, ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ, ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ, ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਮੈਂ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ।
ਜਿੱਥੇ ਵੀ ਹੈਗੀ ਹੈ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ, ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਉਹਦੀ ਸੁਪਰਮੇਸੀ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ, ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ, ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ, ਔਰ ਮੈਂ ਇਕੱਲੀ ਤੇ ਨਹੀਂ ਲਿਜਾ ਸਕਦੀ, ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ, ਨਹੀਂ ਮੰਨਣਾ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ, ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਪਿੱਛੇ ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤਾਂ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਸਦਾ ਹੀ। ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ, ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ, ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਨਹੀਂ ਸੀ ਚਾਹੁੰਦੇ, ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦਾ ਮਾਹੌਲ ਬਣਾਉਣਾ ਚਾਹੀਦਾ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ, ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਉਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ? ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ। ਮੈਂ ਤਾਂ ਹੀ ਕਿਹਾ ਇਹ ਤਾਂ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਓਦਾਂ ਹੀ ਹੈ ਸਿਸਟਮ, ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ? ਮੈਂ ਉਸੇ ਤੇ ਹੀ ਹਾਂ ਜੀ, ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਓਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ, ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ।
ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ। ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਮੈਂ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ। ਜਿੱਥੇ ਵੀ ਹੈਗੀ ਹਾਂ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ, ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਉਹਦੀ ਸੁਪਰਮੇਸੀ ਚਾਹੁੰਦੀ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ। ਔਰ ਮੈਂ ਇਕੱਲੀ ਤੇ ਨਹੀਂ ਲਿਜਾ ਸਕਦੀ, ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ ਨਹੀਂ ਮੰਨਣਾ, ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ, ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਪਿੱਛੇ ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤੇ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਬਾਈ ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ, ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ, ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਨਹੀਂ ਸੀ ਚਾਹੁੰਦੇ, ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰਾ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦਾ ਮਾਹੌਲ ਬਣਾਉਣਾ ਚਾਹੀਦਾ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ। ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਇਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ? ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ, ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਓਦਾਂ ਹੀ ਹੈ ਸਿਸਟਮ, ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ?
ਮੈਂ ਉਸੇ ਤੇ ਹੀ ਹਾਂ ਜੀ। ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ ਜੀ। ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟਾਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ, ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਮੈਂ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ, ਜਿੱਥੇ ਵੀ ਹੈਗੀ ਹਾਂ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ, ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਸਾਰਿਆਂ ਨੂੰ ਉਹਦੀ ਸੁਪਰਮੇਸੀ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ, ਔਰ ਮੈਂ ਇਕੱਲੀ ਤੇ ਨਹੀਂ ਲਿਜਾ ਸਕਦੀ, ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ ਨਹੀਂ ਮੰਨਣਾ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤਾਂ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਸਦਾ ਹੀ। ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ, ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ, ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਨਹੀਂ ਸੀ ਚਾਹੁੰਦੇ, ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦਾ ਮਾਹੌਲ ਬਣਾਉਣਾ ਚਾਹੀਦਾ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ, ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਇਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ? ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ।
ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਉਦਾਂ ਹੀ ਹੈ ਸਿਸਟਮ, ਮੈਂ ਤੇ ਉਸੇ ਸਿਸਟਮ 'ਚ ਹੈ। ਅੱਜ ਵੀ ਉਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ? ਮੈਂ ਉਸੇ ਤੇ ਹੀ ਹਾਂ ਜੀ, ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ ਜੀ, ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ, ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ, ਜਿੱਥੇ ਵੀ ਹੈਗੀ ਹਾਂ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ, ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਉਹਦੀ ਸੁਪਰਮੇਸੀ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ, ਔਰ ਮੈਂ ਇਕੱਲੀ ਤੇ ਨਹੀਂ ਲਿਜਾ ਸਕਦੀ, ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ? ਨਹੀਂ ਮੰਨਣਾ ਇਹ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ, ਤੇ ਦੇਵਾਂਗੀ ਵੀ। ਜੀ, ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਪਿੱਛੇ ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤੇ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਬਾਈ ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ, ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਉਹ ਨਹੀਂ ਸੀ ਚਾਹੁੰਦੇ, ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰਾ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦਾ ਮਾਹੌਲ ਬਣਾਉਣਾ ਚਾਹੀਦਾ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ, ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ।
ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਇਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ। ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ। ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਉਦਾਂ ਹੀ ਹੈ ਸਿਸਟਮ। ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ। ਮੈਂ ਉਸੇ ਤੇ ਹੀ ਹਾਂ ਜੀ। ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ। ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ। ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ। ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ। ਜਿੱਥੇ ਵੀ ਹੈਗੀ ਹਾਂ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ। ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ। ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ। ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ। ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਸਾਰਿਆਂ ਨੂੰ ਉਹਦੀ ਸੁਪਰਮੇਸੀ ਚਾਹੁੰਦੀ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ। ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ। ਔਰ ਮੈਂ ਇਕੱਲੀ ਤਾਂ ਨਹੀਂ ਲਿਜਾ ਸਕਦੀ। ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ ਨਹੀਂ ਮੰਨਣਾ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤੇ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ ਜੀ। ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ ਜੀ? ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ। ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਸਦਾ ਹੀ ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜ੍ਹੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਨਹੀਂ ਸੀ ਚਾਹੁੰਦੇ, ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ
ਸਾਨੂੰ ਕਿਸ ਤਰ੍ਹਾਂ ਦੇ ਮਾਹੌਲ ਬਣਾਉਣਾ ਚਾਹੀਦਾ ਹੈ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ। ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ, ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਇਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ। ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ। ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਉਦਾਂ ਹੀ ਹੈ ਸਿਸਟਮ। ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ। ਮੈਂ ਉਸੇ ਤੇ ਹੀ ਹਾਂ ਜੀ। ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ। ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ। ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ। ਜਿੱਥੇ ਵੀ ਹੈਗੀ ਹੈ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ। ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ। ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਸਾਰਿਆਂ ਨੂੰ ਉਹਦੀ ਸੁਪਰਮੇਸੀ ਚਾਹੁੰਦੀ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ। ਔਰ ਮੈਂ ਇਕੱਲੀ ਤੇ ਨਹੀਂ ਲਿਜਾ ਸਕਦੀ, ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ? ਨਹੀਂ ਮੰਨਣਾ ਇਹ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਪਿੱਛੇ ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤਾਂ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਸਦਾ ਹੀ। ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜ੍ਹੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਨਹੀਂ ਸੀ ਚਾਹੁੰਦੇ, ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ, ਉਹਨਾਂ ਨੇ ਇਹ ਗੱਲਾਂ ਨੂੰ
ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ। ਜੀ ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦਾ ਮਾਹੌਲ ਬਣਾਉਣਾ ਚਾਹੀਦਾ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ। ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ। ਜੀ ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਇਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ। ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ। ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਉਦਾਂ ਹੀ ਹੈ ਸਿਸਟਮ। ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ। ਮੈਂ ਉਸੇ ਤੇ ਹੀ ਹਾਂ ਜੀ। ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ। ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ। ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ। ਜਿੱਥੇ ਵੀ ਹੈਗੀ ਹੈ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤਾਂ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ। ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ। ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਸਾਰਿਆਂ ਨੂੰ ਉਹਦੀ ਸੁਪਰਮੇਸੀ ਚਾਹੁੰਦੀ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ। ਔਰ ਮੈਂ ਇਕੱਲੀ ਤੇ ਨਹੀਂ ਲਿਜਾ ਸਕਦੀ, ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ ਨਹੀਂ ਮੰਨਣਾ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਪਿੱਛੇ ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤੇ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ ਜੀ। ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ ਜੀ? ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜ੍ਹੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ।
ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਉਹ ਨਹੀਂ ਸੀ ਚਾਹੁੰਦੇ ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰਾ ਦਿੱਤਾ ਬਿਨਾਂ ਪੁੱਛੇ ਤੋਂ ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦੇ ਮਾਹੌਲ ਬਣਾਉਣਾ ਚਾਹੀਦਾ ਕਿੱਦਾਂ ਤੇ ਮੈਂ ਕਿਹਾ ਮੇਰੀ ਡਿਊਟੀ ਹੈ ਸਾਨੂੰ ਕਹਿਣਾ ਚਾਹੀਦਾ। ਫਿਰ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਉਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ। ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ ਮੇਰਾ ਤੇ ਉਦਾਂ ਹੀ ਹੈ ਸਿਸਟਮ ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ। ਮੈਂ ਉਸੇ ਤੇ ਹੀ ਹਾਂ ਜੀ ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ। ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ ਨਾ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ ਜਿੱਥੇ ਵੀ ਹੈਗੀ ਹੈ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ ਕਿਉਂਕਿ ਅਕਾਲੀ ਇੱਕ ਸੋਚ ਹੈ ਅਕਾਲੀ ਇੱਕ ਮਰਿਆਦਾ ਹੈ ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ ਸਾਰਿਆਂ ਨੂੰ ਉਹਦੀ ਸੁਪਰਮੇਸੀ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ ਉੱਥੇ ਤੱਕ ਲਿਜਾਣਾ ਚਾਹੀਦਾ ਔਰ ਨਕਲੀ ਤੇ ਨਹੀਂ ਲਿਜਾ ਸਕਦੀ ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ ਨਹੀਂ ਮੰਨਣਾ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ ਤੇ ਦੇਵਾਂਗੀ ਵੀ ਜੀ। ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ ਸ਼ੁਕਰੀਆ ਜੀ। ਹੈਲੋ ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ ਵਾਇਰਲ ਹੋ ਰਹੀਆਂ ਨੇ ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਤੇ ਜੇ ਤੁਸੀਂ ਮੇਰੀ ਗੱਲ ਕਰੋ ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ ਇਹ ਤੇ ਸਵਾਲ ਉਹਨਾਂ ਨੂੰ ਪੁੱਛੋ ਜੀ। ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ ਮੈਂ ਅਕਾਲੀ ਹਾਂ ਜੀ ਬਸ ਸਦਾ ਹੀ ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ
ਹੂੰ ਸੀ ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਜੀ ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਉਹ ਨਹੀਂ ਸੀ ਚਾਹੁੰਦੇ ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ। ਜੀ ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰ ਦਿੱਤਾ ਬਿਨਾਂ ਪੁੱਛੇ ਤੋਂ ਬਿਨਾਂ ਦੱਸੇ ਤੋਂ। ਜੀ ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦੇ ਮਾਹੌਲ ਬਣਾਉਣਾ ਚਾਹੀਦਾ ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ ਸਾਨੂੰ ਕਹਿਣਾ ਚਾਹੀਦਾ। ਫਿਰ ਉਹ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ। ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ। ਜੀ ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਇਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ। ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ। ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਉਦਾਂ ਹੀ ਹੈ ਸਿਸਟਮ। ਮੈਂ ਤੇ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚੋਂ ਤੁਹਾਡਾ ਅੱਜ ਵੀ ਉਹੀ ਬਿਆਨ ਆ। ਮੈਂ ਉਸੇ ਤੇ ਹੀ ਹਾਂ ਜੀ। ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ। ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ। ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ। ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ। ਜਿੱਥੇ ਵੀ ਹੈਗੀ ਹੈ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ। ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ। ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਉਹਦੀ ਸੁਪਰਮੇਸੀ ਚਾਹੁੰਦੀ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ। ਔਰ ਮੈਂ ਇਕੱਲੀ ਤੇ ਨਹੀਂ ਲਿਜਾ ਸਕਦੀ, ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ, ਨਹੀਂ ਮੰਨਣਾ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਪਿੱਛੇ ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤੇ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਬਾਈ ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ
ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੇਅਰ ਨਾ ਸੀ ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਉਹ ਨਹੀਂ ਸੀ ਚਾਹੁੰਦੇ ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰਾ ਦਿੱਤਾ ਬਿਨਾਂ ਪੁੱਛੇ ਤੋਂ ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦਾ ਮਾਹੌਲ ਬਣਾਉਣਾ ਚਾਹੀਦਾ ਕਿੱਦਾਂ ਤੇ ਮੈਂ ਕਿਹਾ ਮੇਰੀ ਡਿਊਟੀ ਹੈ ਸਾਨੂੰ ਕਹਿਣਾ ਚਾਹੀਦਾ। ਫਿਰ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਉਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ। ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ ਮੇਰਾ ਤੇ ਉਦਾਂ ਹੀ ਹੈ ਸਿਸਟਮ ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ। ਮੈਂ ਉਸੇ ਤੇ ਹੀ ਹਾਂ ਜੀ ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ ਮੈਂ ਸਿਧਾਂਤਾਂ ਤੋਂ ਉਲਟਾਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ। ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ ਨਾ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ ਜਿੱਥੇ ਵੀ ਹੈਗੀ ਹੈ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ ਕਿਉਂਕਿ ਅਕਾਲੀ ਇੱਕ ਸੋਚ ਹੈ ਅਕਾਲੀ ਇੱਕ ਮਰਿਆਦਾ ਹੈ ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤਾਂ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ ਸਾਰਿਆਂ ਨੂੰ ਉਹਦੀ ਸੁਪਰਮੇਸੀ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ ਉੱਥੇ ਤੱਕ ਲਿਜਾਣਾ ਚਾਹੀਦਾ ਔਰ ਮੈਂ ਇਕੱਲੀ ਤੇ ਨਹੀਂ ਲਿਜਾ ਸਕਦੀ ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ ਨਹੀਂ ਮੰਨਣਾ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ ਸ਼ੁਕਰੀਆ ਜੀ। ਹੈਲੋ ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ ਵਾਇਰਲ ਹੋ ਰਹੀਆਂ ਨੇ ਇਸ ਨੂੰ ਲੈ ਕੇ ਕੀ ਕਹਿਣਾ ਹੈਗਾ ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ? ਦੇਖੋ ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਤੇ ਜੇ ਤੁਸੀਂ ਮੇਰੀ ਗੱਲ ਕਰੋ ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ ਇਹ ਤੇ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ ਜੀ। ਹਾਂਜੀ ਜੀ ਜੀ ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ ਮੈਂ ਅਕਾਲੀ ਹਾਂ ਜੀ ਬਸ ਜੀ।
ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਨਹੀਂ ਸੀ ਚਾਹੁੰਦੇ, ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦੇ ਮਾਹੌਲ ਬਣਾਉਣਾ ਚਾਹੀਦਾ ਹੈ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ। ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਇਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ। ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ, ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਉਦਾਂ ਹੀ ਹੈ ਸਿਸਟਮ, ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ? ਮੈਂ ਉਸੇ ਤੇ ਹੀ ਹਾਂ ਜੀ। ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ, ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ, ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਮੈਂ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ, ਜਿੱਥੇ ਵੀ ਹੈਗੀ ਹਾਂ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ, ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਉਹਦੀ ਸੁਪਰਮੇਸੀ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ, ਔਰ ਮੈਂ ਇਕੱਲੀ ਤੇ ਨਹੀਂ ਲਿਜਾ ਸਕਦੀ, ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ, ਨਹੀਂ ਮੰਨਣਾ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਪਿੱਛੇ ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤਾਂ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ? ਜੀ।
ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਆ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਆ ਸਾਰਾ ਕੁਝ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ। ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਸਦਾ ਹੀ। ਜੀ, ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਨਹੀਂ ਸੀ ਚਾਹੁੰਦੇ ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦਾ ਮਾਹੌਲ ਬਣਾਉਣਾ ਚਾਹੀਦਾ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ। ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਕੋਈ ਲੜਾਈ ਨਹੀਂ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਉਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ। ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ। ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਉਦਾਂ ਹੀ ਹੈ ਸਿਸਟਮ, ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ? ਮੈਂ ਉਸੇ ਤੇ ਹੀ ਹਾਂ ਜੀ। ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ, ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ, ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ, ਜਿੱਥੇ ਵੀ ਹੈਗੀ ਹੈ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ, ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਉਹਦੀ ਸੁਪਰਮੇਸੀ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ ਔਰ ਮੈਂ ਇਕੱਲੀ ਤੇ ਨਹੀਂ ਲਿਜਾ ਸਕਦੀ, ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ ਨਹੀਂ ਮੰਨਣਾ, ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਤੇ ਜੇ ਤੁਸੀਂ
ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤੇ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ ਜੀ ਤੇ ਉਹ ਕੀ ਕਹਿੰਦੇ ਆ? ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਝ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ। ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਬਾਈ ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ, ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਨਹੀਂ ਸੀ ਚਾਹੁੰਦੇ, ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰਾ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦੇ ਮਾਹੌਲ ਬਣਾਉਣਾ ਚਾਹੀਦਾ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ, ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਇਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ, ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ। ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਉਦਾਂ ਹੀ ਹੈ ਸਿਸਟਮ, ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ? ਮੈਂ ਉਸੇ ਤੇ ਹੀ ਹਾਂ ਜੀ, ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ, ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ, ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਮੈਂ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ, ਜਿੱਥੇ ਵੀ ਹੈਗੀ ਹੈ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ, ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਉਹਦੀ ਸੁਪਰਮੇਸੀ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ, ਔਰ ਨਕਲੀ ਤੇ ਨਹੀਂ ਲਿਜਾ ਸਕਦੀ। ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ ਨਹੀਂ ਮੰਨਣਾ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ ਤੇ ਦੇਵਾਂਗੀ ਵੀ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ।
ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤਾਂ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ। ਜੀ ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਝ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਸਦਾ ਹੀ। ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ, ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ, ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਨਹੀਂ ਸੀ ਚਾਹੁੰਦੇ, ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰਾ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ। ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦਾ ਮਾਹੌਲ ਬਣਾਉਣਾ ਚਾਹੀਦਾ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ। ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ। ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਇਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ? ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ। ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਉਦਾਂ ਹੀ ਹੈ ਸਿਸਟਮ, ਮੈਂ ਤੇ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ? ਮੈਂ ਉਸੇ ਤੇ ਹੀ ਹਾਂ ਜੀ, ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ, ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ, ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ, ਜਿੱਥੇ ਵੀ ਹੈਗੀ ਹੈ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ, ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਉਹਦੀ ਸੁਪਰਮੇਸੀ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ, ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ, ਔਰ ਮੈਂ ਇਕੱਲੀ ਤੇ ਨਹੀਂ ਲਿਜਾ ਸਕਦੀ, ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ? ਨਹੀਂ ਮੰਨਣਾ ਇਹ, ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ, ਤੇ ਦੇਵਾਂਗੀ ਵੀ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ।
ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤਾਂ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ ਜੀ ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਝ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ। ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਬਾਈ ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਨਹੀਂ ਸੀ ਚਾਹੁੰਦੇ, ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰਾ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦਾ ਮਾਹੌਲ ਬਣਾਉਣਾ ਚਾਹੀਦਾ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ, ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਉਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ? ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ। ਮੈਂ ਤਾਂ ਹੀ ਕਿਹਾ, ਇਹ ਤਾਂ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਉਦਾਂ ਹੀ ਹੈ ਸਿਸਟਮ, ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ? ਮੈਂ ਉਸੇ ਤੇ ਹੀ ਹਾਂ ਜੀ, ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ, ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟਾਉਣਾ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ, ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ, ਜਿੱਥੇ ਵੀ ਹੈਗੀ ਹਾਂ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ, ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਸਾਰਿਆਂ ਨੂੰ ਉਹਦੀ ਸੁਪਰਮੇਸੀ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ, ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ, ਔਰ ਮੈਂ ਇਕੱਲੀ ਤੇ ਨਹੀਂ ਲਿਜਾ ਸਕਦੀ, ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ, ਨਹੀਂ ਮੰਨਣਾ
ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤੇ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ। ਜੀ ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਝ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਸਦਾ ਹੀ। ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ, ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ, ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਨਹੀਂ ਸੀ ਚਾਹੁੰਦੇ, ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦਾ ਮਾਹੌਲ ਬਣਾਉਣਾ ਚਾਹੀਦਾ ਹੈ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ। ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ, ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਇਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ? ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ, ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਉਦਾਂ ਹੀ ਹੈ ਸਿਸਟਮ, ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚੋਂ ਤੁਹਾਡਾ ਅੱਜ ਵੀ ਉਹੀ ਬਿਆਨ ਆ? ਮੈਂ ਉਸੇ ਤੇ ਹੀ ਹਾਂ ਜੀ, ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ, ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ, ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਮੈਂ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ, ਜਿੱਥੇ ਵੀ ਹੈਗੀ ਹੈ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ, ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਉਹਦੀ ਸੁਪਰਮੇਸੀ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ?
ਮੈਂ ਕਿਹਾ ਜੀ ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ। ਔਰ ਮੈਂ ਇਕੱਲੀ ਤਾਂ ਨਹੀਂ ਲਿਜਾ ਸਕਦੀ, ਮੈਂ ਤਾਂ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ, ਨਹੀਂ ਮੰਨਣਾ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਪਿੱਛੇ ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤਾਂ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਸਦਾ ਹੀ। ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ, ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਨਹੀਂ ਸੀ ਚਾਹੁੰਦੇ, ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦਾ ਮਾਹੌਲ ਬਣਾਉਣਾ ਚਾਹੀਦਾ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ। ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਉਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ? ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ। ਮੈਂ ਤਾਂ ਹੀ ਕਿਹਾ ਇਹ ਤਾਂ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਓਦਾਂ ਹੀ ਹੈ ਸਿਸਟਮ, ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ? ਮੈਂ ਉਸੇ ਤੇ ਹੀ ਹਾਂ ਜੀ, ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਓਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ, ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ, ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ, ਜਿੱਥੇ ਵੀ ਹੈਗੀ ਹੈ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤਾਂ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ, ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਉਹਦੀ ਸੁਪਰਮੇਸੀ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ
ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ, ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ। ਔਰ ਮੈਂ ਇਕੱਲੀ ਤੇ ਨਹੀਂ ਲਿਜਾ ਸਕਦੀ, ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ? ਨਹੀਂ ਮੰਨਣਾ। ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ, ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤੇ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ ਜੀ। ਹਾਂਜੀ ਜੀ। ਤੇ ਉਹ ਕੀ ਕਹਿੰਦੇ ਆ ਜੀ? ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ, ਮੈਂ ਅਕਾਲੀ ਹਾਂ ਜੀ, ਬਸ ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ, ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ, ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਨਹੀਂ ਸੀ ਚਾਹੁੰਦੇ, ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰਾ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦੇ ਮਾਹੌਲ ਬਣਾਉਣਾ ਚਾਹੀਦਾ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ। ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ, ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਇਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ? ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ, ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਓਦਾਂ ਹੀ ਹੈ ਸਿਸਟਮ, ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ? ਮੈਂ ਉਸੇ ਤੇ ਹੀ ਹਾਂ ਜੀ। ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਓਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ, ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ, ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਮੈਂ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ, ਜਿੱਥੇ ਵੀ ਹੈਗੀ ਹਾਂ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ, ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ
ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ ਸਾਰਿਆਂ ਨੂੰ, ਉਹਦੀ ਸੁਪਰਮੇਸੀ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ ਔਰ ਨਕਲੀ ਤੇ ਨਹੀਂ ਲਿਜਾ ਸਕਦੀ। ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ, ਨਹੀਂ ਮੰਨਣਾ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤਾਂ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਸਦਾ ਹੀ। ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਨਹੀਂ ਸੀ ਚਾਹੁੰਦੇ, ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦਾ ਮਾਹੌਲ ਬਣਾਉਣਾ ਚਾਹੀਦਾ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ। ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਇਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ? ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ। ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਉਦਾਂ ਹੀ ਹੈ ਸਿਸਟਮ, ਮੈਂ ਤੇ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ? ਮੈਂ ਉਸੇ ਤੇ ਹੀ ਹਾਂ ਜੀ, ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ, ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ, ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ, ਜਿੱਥੇ ਵੀ ਹੈਗੀ ਹੈ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ।
ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ, ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਉਹਦੀ ਸੁਪਰਮੇਸੀ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ, ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ, ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ, ਔਰ ਮੈਂ ਇਕੱਲੀ ਤੇ ਨਹੀਂ ਲਿਜਾ ਸਕਦੀ, ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ, ਨਹੀਂ ਮੰਨਣਾ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ, ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਪਿੱਛੇ ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤਾਂ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਬਾਈ ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ, ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ, ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਉਹ ਨਹੀਂ ਸੀ ਚਾਹੁੰਦੇ, ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰਾ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦਾ ਮਾਹੌਲ ਬਣਾਉਣਾ ਚਾਹੀਦਾ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ, ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਉਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ? ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ, ਮੈਂ ਤਾਂ ਹੀ ਕਿਹਾ, ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਓਦਾਂ ਹੀ ਹੈ ਸਿਸਟਮ, ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ? ਮੈਂ ਉਸੇ ਤੇ ਹੀ ਹਾਂ ਜੀ, ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਓਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ, ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟਾਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ, ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਕਿਤੇ ਬਾਹਰ ਗਈ ਹੈ।
ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ। ਜਿੱਥੇ ਵੀ ਹੈਗੀ ਹਾਂ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ, ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਸਾਰਿਆਂ ਨੂੰ ਉਹਦੀ ਸੁਪਰਮੇਸੀ ਚਾਹੁੰਦੀ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ, ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ। ਔਰ ਮੈਂ ਇਕੱਲੀ ਤੇ ਨਹੀਂ ਲਿਜਾ ਸਕਦੀ, ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ ਨਹੀਂ ਮੰਨਣਾ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ, ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਹੈ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤਾਂ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਸਦਾ ਹੀ। ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ, ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜ੍ਹੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ, ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਨਹੀਂ ਸੀ ਚਾਹੁੰਦੇ, ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦੇ ਮਾਹੌਲ ਬਣਾਉਣਾ ਚਾਹੀਦਾ ਹੈ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ। ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਇਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ? ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ, ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਉਦਾਂ ਹੀ ਹੈ ਸਿਸਟਮ, ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚੋਂ ਤੁਹਾਡਾ ਅੱਜ ਵੀ ਉਹੀ ਬਿਆਨ ਆ? ਮੈਂ ਉਸੇ ਤੇ ਹੀ ਹਾਂ ਜੀ, ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ, ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟ ਹੋਵਾਂ।
ਜੀ ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ। ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਮੈਂ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ। ਜਿੱਥੇ ਵੀ ਹੈਗੀ ਹਾਂ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ, ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਉਹਦੀ ਸੁਪਰਮੇਸੀ ਚਾਹੁੰਦੀ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ, ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ। ਔਰ ਮੈਂ ਇਕੱਲੀ ਤਾਂ ਨਹੀਂ ਲਿਜਾ ਸਕਦੀ, ਮੈਂ ਤਾਂ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ, ਨਹੀਂ ਮੰਨਣਾ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ, ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤਾਂ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ ਜੀ? ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਸਦਾ ਹੀ। ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ, ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ, ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਨਹੀਂ ਸੀ ਚਾਹੁੰਦੇ, ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦਾ ਮਾਹੌਲ ਬਣਾਉਣਾ ਚਾਹੀਦਾ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ, ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਉਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ? ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ। ਮੈਂ ਤਾਂ ਹੀ ਕਿਹਾ ਇਹ ਤਾਂ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਓਦਾਂ ਹੀ ਹੈ ਸਿਸਟਮ, ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ?
ਮੈਂ ਉਸੇ ਤੇ ਹੀ ਹਾਂ ਜੀ। ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ ਜੀ। ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ, ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਮੈਂ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ, ਜਿੱਥੇ ਵੀ ਹੈਗੀ ਹਾਂ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ, ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਉਹਦੀ ਸੁਪਰਮੇਸੀ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ, ਔਰ ਮੈਂ ਇਕੱਲੀ ਤੇ ਨਹੀਂ ਲਿਜਾ ਸਕਦੀ, ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ ਨਹੀਂ ਮੰਨਣਾ, ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤਾਂ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਬਾਈ ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ, ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ, ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਨਹੀਂ ਸੀ ਚਾਹੁੰਦੇ, ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰਾ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦਾ ਮਾਹੌਲ ਬਣਾਉਣਾ ਚਾਹੀਦਾ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ, ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਉਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ? ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ,
ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਉਦਾਂ ਹੀ ਹੈ ਸਿਸਟਮ, ਮੈਂ ਤਾਂ ਉਸੇ ਸਿਸਟਮ ਤੇ ਹੈ। ਅੱਜ ਵੀ ਉਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ? ਮੈਂ ਉਸੇ ਤੇ ਹੀ ਹਾਂ ਜੀ, ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ, ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ, ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਮੈਂ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ, ਜਿੱਥੇ ਵੀ ਹੈਗੀ ਹਾਂ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ, ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਸਾਰਿਆਂ ਨੂੰ ਉਹਦੀ ਸੁਪਰਮੇਸੀ ਚਾਹੁੰਦੀ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ, ਔਰ ਮੈਂ ਇਕੱਲੀ ਤੇ ਨਹੀਂ ਲਿਜਾ ਸਕਦੀ, ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ, ਨਹੀਂ ਮੰਨਣਾ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ, ਤੇ ਦੇਵਾਂਗੀ ਵੀ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤਾਂ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਸਦਾ ਹੀ। ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ, ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ, ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਨਹੀਂ ਸੀ ਚਾਹੁੰਦੇ, ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰਾ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦੇ ਮਾਹੌਲ ਬਣਾਉਣਾ ਚਾਹੀਦਾ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ। ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ।
ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਇਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ। ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ। ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਉਦਾਂ ਹੀ ਹੈ ਸਿਸਟਮ। ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ। ਮੈਂ ਉਸੇ ਤੇ ਹੀ ਹਾਂ ਜੀ। ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ ਜੀ। ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ। ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ। ਜਿੱਥੇ ਵੀ ਹੈਗੀ ਹੈ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ। ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ। ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਸਾਰਿਆਂ ਨੂੰ ਉਹਦੀ ਸੁਪਰਮੇਸੀ ਚਾਹੁੰਦੀ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ। ਔਰ ਮੈਂ ਇਕੱਲੀ ਤੇ ਨਹੀਂ ਲਿਜਾ ਸਕਦੀ, ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ, ਨਹੀਂ ਮੰਨਣਾ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤਾਂ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਬਾਈ ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜ੍ਹੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਉਹ ਨਹੀਂ ਸੀ ਚਾਹੁੰਦੇ, ਤਾਂ ਉਹਨਾਂ ਨੇ ਮੈਨੂੰ ਪਾਰਟੀ 'ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰਾ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ
ਸਾਨੂੰ ਕਿਸ ਤਰ੍ਹਾਂ ਦਾ ਮਾਹੌਲ ਬਣਾਉਣਾ ਚਾਹੀਦਾ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ। ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਉਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ। ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ। ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਉਦਾਂ ਹੀ ਹੈ ਸਿਸਟਮ। ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ। ਮੈਂ ਉਸੇ ਤੇ ਹੀ ਹਾਂ ਜੀ। ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ। ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ। ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ। ਜਿੱਥੇ ਵੀ ਹੈਗੀ ਹਾਂ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ। ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ। ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਸਾਰਿਆਂ ਨੂੰ ਉਹਦੀ ਸੁਪਰਮੇਸੀ ਚਾਹੁੰਦੀ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ। ਔਰ ਮੈਂ ਇਕੱਲੀ ਤੇ ਨਹੀਂ ਲਿਜਾ ਸਕਦੀ, ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ ਨਹੀਂ ਮੰਨਣਾ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤੇ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਸਦਾ ਹੀ। ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜ੍ਹੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਨਹੀਂ ਸੀ ਚਾਹੁੰਦੇ, ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ, ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ। ਉਹਨਾਂ ਨੇ ਇਹ ਗੱਲਾਂ ਨੂੰ
ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ। ਜੀ ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦੇ ਮਾਹੌਲ ਬਣਾਉਣਾ ਚਾਹੀਦਾ ਹੈ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ। ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ। ਜੀ ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਇਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ। ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ। ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਉਦਾਂ ਹੀ ਹੈ ਸਿਸਟਮ। ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ। ਮੈਂ ਉਸੇ ਤੇ ਹੀ ਹਾਂ ਜੀ। ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ। ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ। ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ। ਜਿੱਥੇ ਵੀ ਹੈਗੀ ਹੈ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤੇ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ। ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ। ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਸਾਰਿਆਂ ਨੂੰ ਉਹਦੀ ਸੁਪਰਮੇਸੀ ਚਾਹੁੰਦੀ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ। ਔਰ ਮੈਂ ਇਕੱਲੀ ਤੇ ਨਹੀਂ ਲਿਜਾ ਸਕਦੀ, ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ, ਨਹੀਂ ਮੰਨਣਾ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤੇ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਸਦਾ ਹੀ। ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ, ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜ੍ਹੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ।
ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਉਹ ਨਹੀਂ ਸੀ ਚਾਹੁੰਦੇ ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦਾ ਮਾਹੌਲ ਬਣਾਉਣਾ ਚਾਹੀਦਾ, ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ। ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਇਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ। ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ। ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਉਦਾਂ ਹੀ ਹੈ ਸਿਸਟਮ, ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ। ਮੈਂ ਉਸੇ ਤੇ ਹੀ ਹਾਂ ਜੀ। ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ। ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ। ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ। ਜਿੱਥੇ ਵੀ ਹੈਗੀ ਹੈ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤਾਂ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ। ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ, ਉਹਦੀ ਸੁਪਰਮੇਸੀ ਚਾਹੁੰਦੀ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ, ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ, ਉੱਥੇ ਤੱਕ ਲਿਜਾਣਾ ਚਾਹੀਦਾ। ਔਰ ਮੈਂ ਇਕੱਲੀ ਤੇ ਨਹੀਂ ਲਿਜਾ ਸਕਦੀ, ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ ਨਹੀਂ ਮੰਨਣਾ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ ਤੇ ਦੇਵਾਂਗੀ ਵੀ। ਜੀ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਹੈਲੋ, ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ, ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਪਿੱਛੇ ਤੇ ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ, ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ, ਇਹ ਤਾਂ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ। ਜੀ ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ, ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ, ਮੈਂ ਅਕਾਲੀ ਹਾਂ ਜੀ, ਬਸ ਬਾਈ ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ, ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ
ਸੀ ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਉਹ ਨਹੀਂ ਸੀ ਚਾਹੁੰਦੇ ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰਾ ਦਿੱਤਾ ਬਿਨਾਂ ਪੁੱਛੇ ਤੋਂ ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦੇ ਮਾਹੌਲ ਬਣਾਉਣਾ ਚਾਹੀਦਾ ਹੈ ਕਿੱਦਾਂ ਤੇ ਮੈਂ ਕਿਹਾ ਮੇਰੀ ਡਿਊਟੀ ਹੈ ਸਾਨੂੰ ਕਹਿਣਾ ਚਾਹੀਦਾ। ਫਿਰ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਇਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ। ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ ਮੇਰਾ ਤੇ ਉਦਾਂ ਹੀ ਹੈ ਸਿਸਟਮ ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ। ਮੈਂ ਉਸੇ ਤੇ ਹੀ ਹਾਂ ਜੀ ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ। ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ ਨਾ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ ਜਿੱਥੇ ਵੀ ਹੈਗੀ ਹੈ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ ਕਿਉਂਕਿ ਅਕਾਲੀ ਇੱਕ ਸੋਚ ਹੈ ਅਕਾਲੀ ਇੱਕ ਮਰਿਆਦਾ ਹੈ ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤਾਂ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ ਸਾਰਿਆਂ ਨੂੰ ਉਹਦੀ ਸੁਪਰਮੇਸੀ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ ਉੱਥੇ ਤੱਕ ਲਿਜਾਣਾ ਚਾਹੀਦਾ ਔਰ ਨਕਲੀ ਤੇ ਨਹੀਂ ਲਿਜਾ ਸਕਦੀ ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ ਨਹੀਂ ਮੰਨਣਾ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ ਤੇ ਦੇਵਾਂਗੀ ਵੀ ਜੀ। ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ ਸ਼ੁਕਰੀਆ ਜੀ। ਹੈਲੋ ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ ਵਾਇਰਲ ਹੋ ਰਹੀਆਂ ਨੇ ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਤੇ ਜੇ ਤੁਸੀਂ ਮੇਰੀ ਗੱਲ ਕਰੋ ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ ਇਹ ਤਾਂ ਸਵਾਲ ਉਹਨਾਂ ਨੂੰ ਪੁੱਛੋ ਜੀ। ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ ਮੈਂ ਅਕਾਲੀ ਹਾਂ ਜੀ ਬਸ ਸਦਾ ਹੀ ਜੀ। ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ
ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਨਹੀਂ ਸੀ ਚਾਹੁੰਦੇ ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰਾ ਦਿੱਤਾ ਬਿਨਾਂ ਪੁੱਛੇ ਤੋਂ ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦੇ ਮਾਹੌਲ ਬਣਾਉਣਾ ਚਾਹੀਦਾ ਕਿੱਦਾਂ ਤੇ ਮੈਂ ਕਿਹਾ ਮੇਰੀ ਡਿਊਟੀ ਹੈ ਸਾਨੂੰ ਕਹਿਣਾ ਚਾਹੀਦਾ। ਫਿਰ ਉਹ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਤੇ ਕੋਈ ਲੜਾਈ ਨਹੀਂ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਇਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ। ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ ਮੇਰਾ ਤੇ ਉਦਾਂ ਹੀ ਹੈ ਸਿਸਟਮ ਮੈਂ ਤੇ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ। ਮੈਂ ਉਸੇ ਤੇ ਹੀ ਹਾਂ ਜੀ ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ ਮੈਂ ਸਿਧਾਂਤਾਂ ਤੋਂ ਉਲਟ ਹੋਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ। ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ ਨਾ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਕੰਮ ਕਰਦੀ ਹਾਂ ਜਿੱਥੇ ਵੀ ਹੈਗੀ ਹੈ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ ਕਿਉਂਕਿ ਅਕਾਲੀ ਇੱਕ ਸੋਚ ਹੈ ਅਕਾਲੀ ਇੱਕ ਮਰਿਆਦਾ ਹੈ ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤਾਂ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਹਸਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੁਪਰ ਸੰਸਥਾ ਹੋਵੇ ਸਾਰਿਆਂ ਨੂੰ ਉਹਦੀ ਸੁਪਰਮੇਸੀ ਚਾਹੁੰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਸਲੀਅਤ ਤੌਰ ਦੇ ਉੱਤੇ ਸਿਧਾਂਤਾਂ ਦੇ ਪਹਿਰੇਦਾਰੀ ਕਰਨ ਵਾਲੇ ਹੀ ਸਾਡੇ ਸਿੱਖ ਲੀਡਰ ਨਿਕਲ ਇਹ ਮੇਰੇ ਮਨ 'ਚ ਹੈਗਾ। ਕੀ ਲੱਗਦਾ ਵੀ ਹੁਣ ਸਿੱਖ ਲੀਡਰ ਜਿਹੜੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਧਾਂਤਾਂ ਦੀ ਗੱਲ ਕਰੀ ਆ ਉਸ ਤੇ ਪਹਿਰੇਦਾਰੀ ਕਰਨ ਵਾਲੇ ਹੀ ਨਿਕਲਣਗੇ? ਮੈਂ ਕਿਹਾ ਜੀ ਮੇਰੇ ਮਨ 'ਚ ਹੈ ਨਾ ਕਿ ਉੱਥੇ ਤੱਕ ਸਾਨੂੰ ਉਹਦਾ ਬਣਾਉਣਾ ਚਾਹੀਦਾ ਕਿਰਦਾਰ ਉੱਥੇ ਤੱਕ ਲਿਜਾਣਾ ਚਾਹੀਦਾ ਔਰ ਮੈਂ ਇਕੱਲੀ ਤੇ ਨਹੀਂ ਲਿਜਾ ਸਕਦੀ ਮੈਂ ਤੇ ਪ੍ਰਚਾਰ ਕਰਕੇ ਲੋਕਾਂ ਨੂੰ ਕਹਿ ਹੀ ਸਕਦੀ ਹੈ ਵੀ ਚਲੋ ਸਾਰੇ ਜਾਣੇ ਆਪਾਂ ਏਦਾਂ ਕਰੀਏ। ਤੁਸੀਂ ਕਰੋਗੇ ਨਹੀਂ ਮੰਨਣਾ ਤੁਸੀਂ ਕਰੋਗੇ ਕੋਸ਼ਿਸ਼ ਇਸ ਪਹਿਰੇਦਾਰੀ ਦੇ ਉੱਪਰ ਪਹਿਰਾ ਦੇਣ ਦੀ? ਮੈਂ ਤੇ ਜੀ ਦਿੰਦੀ ਵੀ ਆਈ ਹੈ ਹਮੇਸ਼ਾ ਹੀ ਤੇ ਦੇਵਾਂਗੀ ਵੀ ਜੀ। ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਸਮਾਂ ਲਿੱਤਾ ਅਸੀਂ। ਮਿਹਰਬਾਨੀ ਜੀ ਸ਼ੁਕਰੀਆ ਜੀ। ਹੈਲੋ ਇੰਡੋਜ਼ ਟੀਵੀ ਤੇ ਬਹੁਤ ਬਹੁਤ ਸਵਾਗਤ ਆ ਬੀਬੀ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ ਵਾਇਰਲ ਹੋ ਰਹੀਆਂ ਨੇ ਇਸ ਨੂੰ ਲੈ ਕੇ ਕੀ ਕਹਿਣਾ ਹੈਗਾ? ਤੁਹਾਡੀ ਰਲੇਵੇਂ ਦੀ ਗੱਲ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ। ਦੇਖੋ ਪਹਿਲੀ ਤੇ ਮੇਰੀ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੀ ਵੀ ਨਹੀਂ ਇਹ ਗੱਲ ਕਹੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹਾਂ ਜਾਂ ਛੱਡਿਆ ਤੇ ਜਾਂ ਮੈਂ ਅਸਤੀਫਾ ਦਿੱਤਾ ਜੀ। ਠੀਕ ਹੈ ਜੀ। ਪਿੱਛੇ ਤੇ ਜੇ ਤੁਸੀਂ ਮੇਰੀ ਗੱਲ ਕਰੋ ਮੈਂ ਤੇ ਅਕਾਲੀ ਹਾਂ ਤੇ ਅਕਾਲੀ ਰਹਿਣਾ ਤੇ ਨਾ ਮੈਂ ਅਕਾਲੀ ਦਲ ਤੋਂ ਬਾਹਰ ਕਿਤੇ ਗਈ ਹਾਂ ਤੇ ਨਾ ਮੈਂ ਜਾਣਾ ਜੀ। ਇਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੀਤਾ ਇਹ ਤੇ ਸਵਾਲ ਉਹਨਾਂ ਨੂੰ ਪੁੱਛੋ ਤੁਸੀਂ ਜੀ। ਹਾਂਜੀ ਜੀ ਜੀ। ਤੇ ਉਹ ਕੀ ਕਹਿੰਦੇ ਆ ਜੀ। ਜਦੋਂ ਬਾਦਲ ਸਾਹਿਬ ਦੇ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਸੀ ਤਾਂ ਤੁਸੀਂ ਕਿਹਾ ਸੀ ਉਦੋਂ ਵੀ ਕਿ ਅਸੀਂ ਅਕਾਲੀ ਹਾਂ ਤਾਂ ਬਾਦਲ ਸਾਹਿਬ ਨੂੰ ਸਮਰਪਿਤ ਹਾਂ ਸਾਰਾ ਕੁਛ ਉਦੋਂ ਵੀ ਤੁਹਾਡੀਆਂ ਅਜਿਹੀਆਂ ਗੱਲਾਂ ਆਈਆਂ ਸੀ ਸਾਹਮਣੇ? ਜੀ ਜੀ ਮੈਂ ਅਕਾਲੀ ਹਾਂ ਜੀ ਬਸ ਬਾਈ ਜੀ।
ਤੁਹਾਡੇ ਉੱਪਰ ਤੁਸੀਂ ਨਿੱਜੀ ਚੈਨਲ ਨੂੰ ਕਹਿ ਰਹੇ ਸੀ ਕਿ ਜੋ ਸਾਡੇ ਉੱਪਰ ਇੱਕ ਫਤਵਾ ਲਾ ਕੇ ਸਾਨੂੰ ਬਾਹਰ ਕਰਿਆ ਗਿਆ ਸੀ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਸੀਗੀ? ਜੀ ਮੈਂ ਉਹ ਗੱਲ ਕਹਿ ਰਹੀ ਹਾਂ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਜ਼ਾਦ ਹਸਤੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਹੋਣੀ ਚਾਹੀਦੀ, ਉਹ ਗੱਲ ਕੀਤੀ ਸੀ ਜੀ। ਮੈਂ ਇਹ ਗੱਲ ਕਹੀ ਸੀ ਵੀ ਉਸ ਨੂੰ ਤੁਸੀਂ ਪੋਲੀਟੀਕਲੀ ਤੌਰ ਦੇ ਉੱਤੇ ਬਹੁਤਾ ਇੰਟਰਫੀਅਰ ਨਾ ਸੀ ਕਿ ਅਸੀਂ ਉੱਥੇ ਜਿਹੜੀ ਸੰਗਤ ਦੇ ਮਨਾਂ 'ਚ ਰੋਸ ਹੈ ਕਈ ਉਹਨਾਂ ਨੂੰ ਤਾਂ ਦੂਰ ਕਰ ਸਕਦੇ ਹਾਂ ਜੇ ਥੋੜੀ ਜਿਹੀ ਆਪਾਂ ਉਸ ਤੋਂ ਦੂਰੀ ਬਣਾ ਕੇ ਰਹੀਏ। ਉਹਨਾਂ ਨੇ ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ ਉਹਨਾਂ ਨੂੰ ਸ਼ਾਇਦ ਗੁੱਸਾ ਲੱਗਾ ਜਾਂ ਉਹ ਨਹੀਂ ਸੀ ਚਾਹੁੰਦੇ, ਤਾਂ ਉਹਨਾਂ ਨੇ ਮੈਨੂੰ ਪਾਰਟੀ ਚੋਂ ਮੈਂ ਸੁਝਾਅ ਹੀ ਦੇ ਕੇ ਆਈ ਸੀ ਪ੍ਰਧਾਨ ਸਾਹਿਬ ਦੇ ਨਾਲ ਬੈਠ ਕੇ ਜੀ। ਉਹਨਾਂ ਨੇ ਇਹ ਗੱਲਾਂ ਨੂੰ ਕੀ ਮਹਿਸੂਸ ਕੀਤਾ, ਕਿਉਂ ਉਹਨਾਂ ਨੇ ਸਟੈਪ ਲਿਆ ਕਿ ਉਹਨਾਂ ਨੇ ਪਾਰਟੀ ਵਿੱਚੋਂ ਮੈਨੂੰ ਬਰਖਾਸਤ ਕਰਾ ਦਿੱਤਾ ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ ਜੀ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਮੈਂਬਰਾਂ ਦੇ ਵਿੱਚ ਵੀ ਜਿਹੜੀ ਗੱਲ ਕੀਤੀ ਹੈ ਵੀ ਸਾਨੂੰ ਕਿਸ ਤਰ੍ਹਾਂ ਦਾ ਮਾਹੌਲ ਬਣਾਉਣਾ ਚਾਹੀਦਾ ਕਿੱਦਾਂ, ਤੇ ਮੈਂ ਕਿਹਾ ਮੇਰੀ ਡਿਊਟੀ ਹੈ, ਸਾਨੂੰ ਕਹਿਣਾ ਚਾਹੀਦਾ। ਫਿਰ ਉਹਨਾਂ ਨੇ ਪਤਾ ਨਹੀਂ ਬਾਹਰ ਕੱਢਤਾ। ਬਸ ਉਦੋਂ ਤੋਂ ਲੈ ਕੇ ਫਿਰ ਮੈਂ ਕਹਿ ਦਿੱਤਾ ਕਿ ਮੈਂ ਚੋਣ ਲੜਾਂਗੀ ਜੇ ਤੁਸੀਂ ਮੇਰੇ ਨਾਲ ਲੈ ਹੀ ਲਿਆ ਤੇ ਸਿਧਾਂਤਕ ਤੌਰ ਤੇ ਪੰਗਾ ਜੀ। ਤਾਂ ਮੇਰੇ ਸ਼੍ਰੋਮਣੀ ਅਕਾਲੀ ਦਲ 'ਚ ਕੋਈ ਲੜਾਈ ਨਹੀਂ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਹੀ ਜਿਹੜੀ ਗੱਲ ਕੀਤੀ ਸੀ ਉਹਦੇ ਨਾਲ ਹੀ ਉਹਨਾਂ ਦੇ ਮਨ 'ਚ ਸੀ। ਉਹ ਅੱਜ ਉਹ ਗੁੱਸੇ ਗਿਲੇ ਦੂਰ ਹੋ ਗਏ ਆ। ਜੋ ਲਿਫਾਫਾ ਕਲਚਰ ਦੀ ਗੱਲ ਬੀਬੀ ਜੰਗੀਰ ਕੌਰ ਕਰਦੀ ਰਹੀ ਆ ਵੀ ਲਿਫਾਫਿਆਂ ਦੇ ਵਿੱਚੋਂ ਪ੍ਰਧਾਨ ਨਿਕਲਦੇ ਨੇ, ਲਿਫਾਫਿਆਂ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ। ਮੈਂ ਤਾਂ ਹੀ ਕਿਹਾ ਤੇ ਉਹਨਾਂ ਨੂੰ ਪੁੱਛੋ ਨਾ, ਮੇਰਾ ਤੇ ਉਦਾਂ ਹੀ ਹੈ ਸਿਸਟਮ, ਮੈਂ ਤਾਂ ਉਸੇ ਸਿਸਟਮ 'ਚ ਹੈ। ਅੱਜ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਗੱਲ ਹੋਵੇ, ਅੱਜ ਵੀ ਉਸੇ ਬਿਆਨ ਤੇ ਖੜੇ ਹੋ ਵੀ ਅੱਜ ਵੀ ਲਿਫਾਫਿਆਂ ਦੇ ਵਿੱਚ ਤੁਹਾਡਾ ਅੱਜ ਵੀ ਉਹੀ ਬਿਆਨ ਆ? ਮੈਂ ਉਸੇ ਤੇ ਹੀ ਹਾਂ ਜੀ। ਮੇਰੇ ਸਿਧਾਂਤਕ ਤੌਰ ਤੇ ਮੈਂ ਪਹਿਰੇਦਾਰੀ ਉਦਾਂ ਹੀ ਕਰਦੀ ਹਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਸਿਧਾਂਤਾਂ ਦੀ ਪਹਿਰੇਦਾਰ ਬਣ ਕੇ ਰਵਾਂਗੀ, ਉਹਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੈਂ ਸਿਧਾਂਤਾਂ ਤੋਂ ਉਲਟਾਵਾਂ ਜੀ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਢੀਂਡਸਾ ਪਰਿਵਾਰ ਵਾਪਸੀ ਕਰ ਰਿਹਾ ਅਕਾਲੀ ਦਲ ਦੇ ਵਿੱਚ ਤੇ ਤੁਹਾਡਾ ਵੀ ਦਿਲ ਕਰਿਆ ਹੋਵੇ ਵੀ ਅਸੀਂ ਵੀ ਵਾਪਸੀ ਕਰ ਲਈਏ? ਮੈਂ ਤਾਂ ਤੁਹਾਨੂੰ ਕਿਹਾ ਢੀਂਡਸਾ ਸਾਹਿਬ ਤੇ ਬਾਹਰ ਨੇ ਤੇ ਪਾਰਟੀ ਬਣਾਈ ਹੈ, ਮੈਂ ਤੇ ਅਕਾਲੀ ਦਲ ਛੱਡਿਆ ਹੀ ਨਹੀਂ ਕਦੀ, ਨਾ ਕਿਤੇ ਬਾਹਰ ਗਈ ਹੈ। ਅੱਜ ਵੀ ਮੈਂ ਜਿੱਥੇ ਹੈਗੀ ਹਾਂ ਮੈਂ ਅਕਾਲੀ ਦਲ ਵਾਸਤੇ ਹੀ ਕੰਮ ਕਰਦੀ ਹਾਂ, ਜਿੱਥੇ ਵੀ ਹੈਗੀ ਹੈ ਮੈਂ ਸਿਧਾਂਤ ਦੀ ਗੱਲ ਕਰਦੀ ਹਾਂ, ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਮਰਿਆਦਾ ਹੈ, ਅਕਾਲੀ ਇੱਕ ਸਿਧਾਂਤਕ ਤੌਰ ਤੇ ਕੁਰਬਾਨੀਆਂ ਦਾ ਨਾਮ ਹੈ। ਤਾਂ ਮੈਂ ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡਾ ਫਲਸਫਾ ਉਹਨੂੰ ਲੈ ਕੇ ਤੁਰੀ ਹੈ, ਉਹ ਤੋਂ ਮੈਂ ਵੱਖਰੀ ਹੋ ਹੀ ਨਹੀਂ ਸਕਦੀ। ਦੂਜੀ ਜਿਹੜੀ ਗੱਲ ਹੈ, ਮੈਂ ਕਿਸੇ ਪਾਰਟੀ ਵਿੱਚ ਰਲੇਵਾ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਜਾ ਕੇ ਮੈਂਬਰ ਨਹੀਂ ਬਣੀ, ਮੈਂ ਢੀਂਡਸਾ ਸਾਹਿਬ ਦੇ ਨਾਲ ਵੀ ਮੈਂਬਰ ਨਹੀਂ ਬਣੀ। ਇਸ ਕਰਕੇ ਮੇਰੀ ਆਪਣੀ ਸੋਚ ਹੈ, ਮੈਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਨਾਲ ਚੱਲਣਾ ਚਾਹੁੰਦੀ ਹਾਂ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ